कैप्टन साहब ने आप लोगों को वादा किया था दो साल पहले, कैप्टन साहब ने कहा नौकरी दूंगा, मिल गई नौकरी। किस चीज को मिली नौकरी? कैप्टन साहब ने कहा था स्मार्टफोन दूंगा, जरा दिखाओ। कैप्टन साहब ने कहा था कर्जा माफ करूंगा। कैप्टन साहब ने कहा था 2,500 रुपए पेंशन दूंगा। झूठ बोला कैप्टन साहब। इस बार कैप्टन साहब की वादा खिलाफी के खिलाफ आप लोगों को वोट डालना है। आपका अपना छोटा भाई भगवंत और मेरा छोटा भाई भगवंत को भारी बहुमत देके जिताना है। झाड़ू पे मोहर लगानी है। कौन कौन झाड़ू पे मोहर लगाएगा? झाड़ू पे मोहर लगानी है। ਆਹੀ ਫਰਕ ਹੈ ਕਿ ਇਹਨਾਂ ਨੂੰ ਲੋਕ ਕਾਲੀਆਂ ਝੰਡੀਆਂ ਦਿਖਾ ਕੇ ਪਿੰਡੋਂ ਬਾਹਰ ਕੱਢ ਰਹੇ ਨੇ, ਸਾਨੂੰ ਚਿੱਟੀਆਂ ਝੰਡੀਆਂ ਦੇ ਕਾਫਲੇ ਲੈ ਕੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਨੇ। ਤੀਜੇ ਨੰਬਰ ਦਾ ਬਚਣਾ ਮਸ਼ੀਨ ਚ ਤੀਜੇ ਨੰਬਰ ਤੇ ਪਹਿਲੇ ਨੰਬਰ ਤੇ ਆਉਣਾ ਪਾ। ਤੇ ਵੀਰੇ ਜਦੋਂ ਮਸ਼ੀਨ ਦਾ ਬਟਨ ਦੱਬੋਗੇ ਮਸ਼ੀਨ ਚੋਂ ਆਵਾਜ਼ ਆਊਗੀ ਟੀ, ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਊਗੀ, ਕੇਵਲ ਢਿੱਲੋਂ ਤੇ ਪਰਮਿੰਦਰ ਢੀਂਡਸੇ ਦੀਆਂ ਚੀਕਾਂ ਹੋਣਗੀਆਂ। ਜਿਵੇਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਪਟਾਕੇ ਨਹੀਂ ਮੋਟਰਸਾਈਕਲ ਨਹੀਂ ਚਲਾਉਣੇ। ਇੱਥੋਂ ਲੈ ਕੇ ਹੁਣ ਸਨਾਮ ਤੱਕ ਬਹੁਤ ਵੱਡਾ ਰੂਟ ਹੈ। ਆਪਦੇ ਆਪਦੇ ਮੋਟਰਸਾਈਕਲ ਜਿਹੜੇ ਉਹਨੇ ਕਿੱਕਾ ਮਾਰ ਲਓ। ਇਹ ਜਿਹੜਾ ਇਮਾਨਦਾਰੀ ਦਾ ਪੁੰਜ ਜਿਹਨੇ ਪੂਰੇ ਦੇਸ਼ ਦੇ ਵਿੱਚ ਇਮਾਨਦਾਰ ਰਾਜਨੀਤੀ ਦਾ ਜਿਹੜਾ ਸ਼ੁਰੂਆਤ ਕੀਤੀ ਸੀ ਅਰਵਿੰਦ ਕੇਜਰੀਵਾਲ ਜੀ, ਅੱਜ ਤੁਹਾਡੇ ਵਿੱਚ ਦਰਮਿਆਨ ਮੌਜੂਦ ਨੇ। ਅਜੇ ਵੀ ਥੱਪੜ ਪੈ ਰਹੇ ਨੇ ਦਿੱਲੀ ਦੇ ਸਕੂਲ, ਪ੍ਰਾਈਵੇਟ ਸਕੂਲਾਂ ਤੋਂ ਵਧੀਆ ਬਣਦੇ, ਅਜੇ ਵੀ ਥੱਪੜ ਪੈ ਰਹੇ ਨੇ। ਦਿੱਲੀ ਦੇ ਹਸਪਤਾਲ ਫ੍ਰੀ ਇਲਾਜ ਕਰਦੇ ਨੇ, ਅਜੇ ਵੀ ਥੱਪੜ ਪੈ ਰਹੇ ਨੇ। ਜਿਹੜਾ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਹੈ, ਸਿਸਟਮ ਬਾਉਂਸ ਬੈਕ ਕਰਦੇ ਕਰਦਾ ਹੈ, ਕੋਈ ਚੱਕਰ ਨਹੀਂ। 19 ਤਰੀਕ ਨੂੰ ਜਿਹੜੇ ਇਹਨਾਂ ਨੇ ਮੂੰਹ ਤੇ ਚਪੇੜਾਂ ਪੈਣਗੀਆਂ ਝਾੜੂ ਵਾਲਾ ਬਟਨ ਦੱਬ ਕੇ ਨਾ, ਉਹ ਸਾਰੇ ਸਾਪੜਾਂ ਦਾ ਜਵਾਬ ਦੇ ਦੇਣਗੇ। ਇਨਕਾਰ